ਅਸਲਾਮ ਅਲੈਕੁਮ। ਹਾਂਜੀ, ਮੈਂ ਮੇਡਨ ਦਾ ਪੁਲਿਸ ਸਟੇਸ਼ਨ ਹੈ ਇੰਡੋਨੇਸ਼ੀਆ, ਅਤੇ ਮੈਂ ਇੱਥੇ ਕੱਲ੍ਹ ਦਾ ਫੜਿਆ 21 ਜਨਵਰੀ 2020। ਹੈਲੋ, ਮੈਂ ਪੁਲਿਸ ਇੰਡੋਨੇਸ਼ੀਆ ਤੰਗਕਪ ਤੰਗਲ 21 ਜਨਵਰੀ 2020 ਦਲਮ ਗਾਰਡਨ ਸਿਹਾ। Abang baru bicara juga. Jadi Pak Leo. Cukup. Chalo. ਵੇਖ ਲਓ, ਇਹ ਮੀਡੀਆ 'ਤੇ ਚਾੜਨ ਦਾ ਸਿਰਫ ਇਹੀ ਮਕਸਦ ਹੈ ਕਿ ਅੱਗੇ ਵੀ ਇਹਨਾਂ ਮੇਰੇ ਭਰਾ ਦਾ ਨੁਕਸਾਨ ਕੀਤਾ ਜਾਲੀ ਮੁਕਾਬਲੇ 'ਚ, ਠੀਕ ਹੈ, ਅਤੇ ਅੱਗੋਂ ਮਜ਼ੀਦ ਜਿਹੜਾ ਇਹ ਕਰ ਸਕਦੇ ਨੇ ਜਾਂ ਕਰਨਗੇ, ਠੀਕ ਹੈ, ਅਤੇ ਮੈਂ ਇਹ ਵੀਡੀਓ ਤਦ ਬਣਾਉਣਾ ਵੇ, ਠੀਕ ਹੈ, ਅਸਲਾਮ ਅਲੈਕੁਮ। ਅਸਲਾਮ ਅਲੈਕੁਮ, ਮਲਕਮਾਨ ਬਾਟਰ 'ਚ ਕਰ ਰਹੇ ਹਾਂ। ਮੇਰਾ ਮੈਸੇਜ ਗੁਜਰਾਤ ਵਾਲੇ ਸ਼ਹਿਰ ਦੇ ਬਿਜ਼ਨਸਮੈਨ ਜਾਂ ਦੂਸਰੇ ਇਲਾਕਿਆਂ ਦੇ ਜਿਹੜੇ ਬਿਜ਼ਨਸਮੈਨ ਨੇ, ਸਪੈਸ਼ਲ ਉਹਨਾਂ ਲਈ ਹੈ। ਮੈਂ ਕਿਸੇ ਬੰਦੇ ਨੂੰ ਬੱਤਿਆ ਅਤੇ ਨਾ ਕਾਲ ਕੀਤੀ ਹੈ, ਅਤੇ ਨਾ ਮੇਰਾ ਮਿਸ਼ਨ ਮਕਸਦ ਹੈ। ਸਿਆਣੇ ਕਹਿੰਦੇ ਨੇ ਅੱਖੀਂ ਵੇਖਿਆ ਅਤੇ ਕੰਨੀ ਸੁਣਿਆ ਵੀ ਝੂਠ ਹੁੰਦਾ ਹੈ। ਜੇ ਕਿਸੇ ਨੂੰ ਮੇਰੇ ਨਾਂ ਤੋਂ ਕਾਲ ਆਵੇ, ਇਹ ਮੇਰੀ ਆਵਾਜ਼ ਹੈ, ਮੇਰੀ ਆਵਾਜ਼ ਕੰਪੇਅਰ ਕਰੋ ਕਿ ਵਾਕਈ ਮੈਂ ਹੀ ਕਾਲ ਕਰ ਰਿਹਾ, ਬਲਕਿ ਮੇਰੀ ਆਈ ਡੀ ਹੈ, ਇਹਦੇ 'ਤੇ ਮੇਰੇ ਨਾਲ ਕੰਟੈਕਟ ਕਰੋ। ਮੇਰਾ ਨਾ ਮਿਸ਼ਨ ਹੈ ਨਾ ਮਕਸਦ ਹੈ, ਮੈਂ ਨਾ ਜ਼ਿੰਦਗੀ 'ਚ ਕਦੀ ਕਿਸੇ ਨੂੰ ਤੰਗ ਕਰਾਂਗਾ ਇਸ ਮਾਮਲੇ 'ਚ, ਠੀਕ ਹੈ। ਮੈਂ ਸੱਚ ਬੋਲਣਾ ਸਿੱਖਿਆ। ਜਿਹੜਾ ਕੰਮ ਮੈਂ ਕਰਨਾ ਉਹ ਮੈਂ ਡੰਕੇ ਦੀ ਚੋਟ 'ਤੇ ਲਾਨੀ ਆਉਂਦਾ, ਉਹ ਮੈਂ ਕਰਨਾ। ਇਮਰਾਨ ਬਸ ਚੱਦਰ DSP CI ਹੈ ਗੁਜਰਾਂ ਵਾਲਾ, ਇਹਨੇ ਮੇਰੇ ਨਜਾਇਜ਼ ਭਾਈ ਦੋਸਤ ਮਾਰੇ ਨੇ ਜਹਿਲੀ ਮੁਕਾਬਲਿਆਂ ਦੇ ਵਿੱਚ। ਇਹਨੂੰ ਮੈਂ ਮਾਰਾਂਗਾ, ਭਾਵੇਂ ਮੈਨੂੰ ਆਪਣੀ ਜਾਨ ਵੀ ਦੇਣੀ ਪਵੇ, ਕੋਈ ਕੀਮਤ ਵੀ ਮੈਨੂੰ ਅਦਾ ਕਰਨੀ ਪਵੇ, ਇਹਨੂੰ ਮੈਂ ਨਹੀਂ ਛੱਡਣਾ, ਠੀਕ ਹੈ। ਅਤੇ ਰਹੀ ਗੱਲ ਅੱਗੋਂ, ਇਹ ਜਿਹੜੇ ਕੇਬਲ ਵਾਲੇ ਨੇ ਜਾਂ ਜਵਾਰੀਏ ਨੇ ਡੇਰੇ ਜਿਹੜੇ ਚਲਾਉਂਦੇ ਨੇ ਜਾਂ ਬੁੱਕਾਂ ਜਿਹੜੇ ਕਰਦੇ ਨੇ ਮੈਚਾਂ ਦਾ ਜੂਆ, ਇਹ ਉਹਨਾਂ ਕੋਲ ਮੰਥਲੀਆਂ ਲੈਂਦਾ, ਇਹਨੇ ਹਫ਼ਤੇ ਲਾਏ ਨੇ, ਠੀਕ ਹੈ। ਅਤੇ ਜੇ ਮੈਂ ਕਿਸੇ ਬੰਦੇ ਦੀ ਜਾਨ ਛਡਾਉਣ ਲਈ, ਕਿਸੇ ਮਾੜੇ ਬੰਦੇ ਲਈ, ਕਿਉਂਕਿ ਜਿਹੜੇ ਜਵਾਰੀਏ ਡੇਰੇ ਜੂਏ ਚਲਾਉਂਦੇ ਨੇ ਬੁੱਕਾਂ ਚਲਾਉਂਦੇ ਨੇ, ਇਹ ਮਾੜੇ ਬੰਦਿਆਂ ਦੇ ਸਿਰਾਂ 'ਚ ਪੈਸੇ ਪਾਉਂਦੇ ਨੇ, ਉਹਨਾਂ ਦੇ ਘਰ ਤੱਕ ਲਿਖਵਾ ਲੈਂਦੇ ਨੇ, ਅਤੇ ਜੇ ਕਿਸੇ ਦੀ ਜਾਨ ਛਡਾਉਣ ਵਾਸਤੇ ਮੈਂ ਵਿੱਚ ਇਨਵਾਲਵਮੈਂਟ ਕਰਨਾ ਆਪਣੀ, ਅਤੇ ਇਹਨੂੰ ਇਸ ਗੱਲ ਦੀ ਮੇਰੀ ਬੜੀ ਤਕਲੀਫ ਹੁੰਦੀ ਹੈ, ਕਿਉਂਕਿ ਉਹ ਇਹਨੂੰ ਮੰਥਲੀਆਂ ਭਰਦੇ ਨੇ, ਉਹ ਇਹਨੂੰ ਆਉਂਦੇ ਨੇ ਕਿ ਇਹਦੇ ਕੋਲ ਸਾਨੂੰ ਹੋਣ ਜਿਹੜਾ ਨਾ ਇਹ ਸਾਨੂੰ ਇੰਜ ਜਾਂਦਾ ਪਿਆ, ਠੀਕ ਹੈ। ਅਤੇ ਰਹੀ ਗੱਲ ਅੱਗੋਂ ਕੇਬਲ ਦੀ ਗੱਲ ਸੁਣ ਲਵੋ, ਅੱਜ ਤੋਂ 2 ਸਾਲ ਪਹਿਲਾਂ 2 ਗਰੁੱਪ ਬਣੇ, ਇੱਕ ਸ਼ੇਖ ਵਸੀਮ ਅਤੇ ਇੱਕ ਅਮਰ ਗੁੱਜਰ, ਠੀਕ ਹੈ। ਉਹਦੇ ਵਿੱਚ ਦੋਵਾਂ ਸਾਨੂੰ ਹਿਸਾਬ ਦਾ ਪੈਰ ਹੀ ਪੈ ਕੇ ਆਖਿਆ ਕਿ ਇੱਕਾਂ ਦਾ ਹੀ ਸਾਡੇ ਨਾਲ ਰਲ ਜਾਓ, ਦੂਜਿਆਂ ਦਾ ਹੀ ਸਾਡੇ ਨਾਲ ਰਲ ਜਾਓ। ਅਸਾਂ ਫਿਰ ਆਪਣਾ ਸਟਾਮ ਲਿਖਾ ਲਿਆ ਸ਼ੇਖ ਵਸੀਮ ਦੇ ਨਾਲ, ਠੀਕ ਹੈ। ਉਹਦੇ ਵਿੱਚ ਯਾਨੀ ਉਹਦੇ ਜਿੰਨੇ ਵੀ ਉਹਦੇ ਕੋਲ ਲੂਪਾਂ ਸਨ, ਜਿਹੜਾ ਵੀ ਇਲਾਕਾ ਸੀ, ਅੱਧ ਦੇ ਭਾਈ ਵੱਲ ਬਣ ਗਿਆ, ਠੀਕ ਹੈ। ਇਹ ਮੁੰਡੇ ਜਿਹੜੇ ਮੇਰੇ ਦੋਸਤ ਭਾਈ ਨੇ ਆਪਣੇ ਫੌਤ ਹੋਏ, ਅਤੇ ਇਹਨਾਂ ਲੋਕਾਂ ਸਮਝਿਆ ਕਿ ਠੀਕ ਹੈ ਹੁਣ ਇਹ ਤਾਂ ਮਰ ਗਏ ਨੇ, ਅਤੇ ਇਹਨਾਂ ਆਪਣੀਆਂ ਉਸਤਾਦੀਆਂ ਜਿਹੜੀਆਂ ਨਾ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਕੋਲ ਵੀ ਜਿਹੜਾ ਮੇਰਾ ਮੁਤਾਲਬਾ, ਉਹ ਇਹ ਹੀ ਮੁਤਾਲਬਾ ਕਿ ਮੇਰੇ ਜੈਨਵਨ ਤੁਸੀਂ ਭਾਈ ਵੱਲ ਬਣੇ ਸੋ, ਪੈਰੀ ਪੈ ਪੈ ਕੇ ਬਣੇ ਸੋ, ਠੀਕ ਹੈ। ਮੈਂ ਤੁਹਾਨੂੰ ਕੋਈ ਸੁਨੇਹਾ ਨਹੀਂ ਘੱਲਿਆ, ਅਤੇ ਸਾਡਾ ਨੁਕਸਾਨ ਹੋ ਗਿਆ, ਅਤੇ ਸਾਡਾ ਇਹੀ ਮੈਂ ਸੰਸਾਰ ਦਾ ਸਾਨੂੰ ਗੰਦਿਆਂ ਕਰਾ ਗਏ, ਅਤੇ ਆਪ ਤੁਸੀਂ ਆਪਣੇ ਘਰਾਂ 'ਚ ਬਹਿ ਰਹੇ ਹੋ। ਉਹਨਾਂ ਨਾਲ ਮੇਰਾ ਇਹ ਮੁਤਾਲਬਾ, ਬਸ ਕਿਸੇ ਕੋਲ ਨਾ ਮੈਂ ਪਤਾ ਮੰਗਿਆ ਨਾ ਇਹਨਾਂ ਕੋਲ ਮੰਗਿਆ, ਠੀਕ ਹੈ। ਜਿਹੜੀ ਅਸੂਲ ਦੀ ਗੱਲ ਹੈ ਮੈਂ ਉਹ ਕਰਨਾ। ਅਤੇ ਇਮਰਾਨ ਬਸ ਚੱਦਰ ਨੇ ਨਜਾਇਜ਼, ਇਮਰਾਨ ਬਸ ਚੱਦਰ DSP CI ਹੈ ਗੁਜਰਾਂ ਵਾਲਾ, ਇਹਨੇ ਮੇਰਾ ਨਜਾਇਜ਼ ਭਾਈ, ਮੇਰੇ ਨਜਾਇਜ਼ ਦੋਸਤ ਮਾਰੇ ਨੇ। ਕਾਕੇ ਬੱਟ ਦੀ ਰਿੱਟ ਹਈਏ ਵੀ ਲੱਗੀ ਇਹਦੇ ਖਿਲਾਫ, ਅਤੇ ਕਾਕੇ ਬੱਟ ਦੀ ਵਾਲਦਾ ਮੇਰੀ ਵਾਲਦਾ, ਮੇਰੇ ਦੋਸਤ ਦੀ ਮਾਂ ਮੇਰੀ ਮਾਂ ਹੈ। ਉਹਨਾਂ ਨੂੰ ਇਹ ਦਿਨ ਰਾਤ ਤੰਗ ਕਰ ਰਿਹਾ ਕਿ ਰਿੱਟ ਚੁੱਕੋ, ਨਹੀਂ ਤਾਂ ਮੈਂ ਇੰਝ ਕਰ ਦਿਆਂਗਾ ਅਤੇ ਉਹ ਕਰ ਦਿਆਂਗਾ। ਝੂਠੇ ਪਰਚਿਆਂ ਦੀਆਂ ਵੀ ਧਮਕੀਆਂ ਦਿੰਦਾ, ਮਾਰਨ ਦੀਆਂ ਵੀ ਧਮਕੀਆਂ ਦਿੰਦਾ, ਅਤੇ ਲਿਹਾਜ਼ਾ ਕੋਈ ਐਸਾ ਅਫਸਰ ਨਹੀਂ ਇਮਾਨਦਾਰ ਜਾਂ ਕੋਈ ਐਸਾ ਅਦਲੀ ਵਾਲਾ ਵੇਖਣ ਵਾਲਾ ਨਹੀਂ ਕਿ ਜਿਹੜਾ ਇਸ ਹਰਾਮੀ ਨੂੰ ਪਟਾ ਪਾ ਸਕੇ, ਠੀਕ ਹੈ। ਅਤੇ ਜੇ ਇੰਨਾ ਹੀ ਮਸਲ ਬੰਦੇ ਫੜਨੇ ਅਤੇ ਬੰਦੇ ਮਾਰਨੇ ਨੇ, ਫਿਰ ਸਾਡੇ ਮੁਲਕ 'ਚ ਅਦਾਲਤਾਂ ਖਤਮ ਕਰ ਦਿਓ। ਇਹੀ ਵਕੀਲ ਨੇ, ਇਹੀ ਜੱਜ ਨੇ, ਇਹੀ ਸਾਰਾ ਕੁਝ ਨੇ। ਮੁੰਡਿਆਂ ਨੇ ਜੋ ਵੀ ਕੀਤਾ ਸੀ, ਇੱਕ ਗੱਲ ਹੈ, ਪਹਿਲੇ ਨੰਬਰ 'ਤੇ ਉਹਨਾਂ ਦਾ ਕਸੂਰ ਨਹੀਂ, ਇਹ ਹੀ ਮੰਨ ਲਵੋ ਉਹਨਾਂ ਦਾ ਕਸੂਰ ਸੀ। ਇਹਨੂੰ ਕਿਹਨੇ ਰਾਈਟ ਦਿੱਤਾ ਕਿ ਫੜ ਕੇ ਬੰਦੇ ਮਾਰ ਦੇਵੇ, ਠੀਕ ਹੈ। ਇਹਦੇ ਹੱਥ ਕਿਹਨੇ ਸਾਰਾ ਕੁਝ ਦੇ ਦਿੱਤਾ ਕਿ ਇਹ ਹੀ ਮਾਮਾ ਬਣ ਜਾਵੇ ਪੂਰੇ ਮੁਲਕ ਦਾ।
ਇਹਨੂੰ ਮੈਂ ਲਾਨੀ ਆਣਨਾ, ਇਹਨੂੰ ਮੈਂ ਮਾਰਨਾ, ਇਹਨੂੰ ਹਰ ਸੂਰਤ ਮਾਰਨਾ, ਮੇਰਾ ਭਾਵੇਂ ਕੱਖ ਵੀ ਨਾ ਰਵੇ। ਥੈਂਕ ਯੂ।